Wrong.
जिन चाहो राज न चाहो मुक्त न चाहो राज न चाहो मुक्त न चाहो मन प्रीत चरण कमला मन प्रीत चरण कोमला ब्रह्म महेश सिद्ध मुन इंद्रा महेश सिद्ध मुनि इंद्रा मैठक ही दर्शारे मैठक ही सारे अति सुंदर अति सुंदर मन मोहन प्यार अति सुंदर मन मोहन प्यार दीन द्वारे आयो ठाकुर शरण परियो संत हार शरण परियो संत हार नानक प्रभ मिले मनोहर को नानक प्रभ मिले मनोहर मन शीतल मन शीतल बिगसार अति सुंदर अति सुंदर मन मोहन प्यार सुंदर मन मोहन प्यार अति सुंदर
अति सुंदर अति सुंदर मनमोहन प्यारे अमृता प्रिया वचन तुहारे अति सुंदर मनमोहन प्यारे सब हूँ मद निरहारे राज ना चाहो मुकत ना चाहो मन प्रीत चरण कमलारे ब्रह्म महेश सिद्ध मुनि इंद्रा मोहे ठाकुर ही दर्शारे दीन दुआरे आयो ठाकुर अति प्रीतम मनमोहना घट सोहना प्राण आधार राम सुंदर शोभा सुंदर शोभा लाल गोपाल दयाल की तेरे बंके लोयन तेरे बंके लोयन दंत रिसाला सोने नक जिन लंबड़े वाला सुंदर सोबा मेरा सुंदर स्वामी जी मेरा सुंदर स्वामी जी पला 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 तेरा रूप अति सुंदर भला भला पलाओ तेरा रूप अति सुंदर अपार अनूप अति सुंदर मनमोहन प्यारे चरण कमल जाके अनूप सफल दर्शन चरण कमल जाके अनूप सफल दर्शन सुंदर हर रूप सुंदर हर रूप अति सुंदर मनमोहन प्यारे गुरबाणी दिया लाइन हमेशा लाइन वार पढ़न दा ही नहीं लफज वार पढ़न दा फायदा है गुरबाणी अनवे कला विचार दा खेतर है कई बार
ਸਾਨੂੰ ਦੋ ਲਫ਼ਜ਼ ਵਿਰੋਧੀ ਮਿਲਦੇ ਨੇ ਇੱਕੋ ਥਾਂ ਤੇ। ਜੇ ਅਸੀਂ ਉਸ ਵਿਰੋਧਾਭਾਸ ਨੂੰ ਵਿਚਾਰਾਂਗੇ ਨਹੀਂ ਤਾਂ ਕਨਫਿਊਜ਼ ਹੋ ਜਾਵਾਂਗੇ। ਹੁਣੇ ਇਸ ਸ਼ਬਦ ਦੀ ਲਾਈਨ ਵਿੱਚ ਇੱਕ ਲਫ਼ਜ਼ ਆਏ ਸਨ, ਅਤ ਸੁੰਦਰ ਮਨ ਮੋਹਨ ਪਿਆਰੇ। ਹੁਣ ਅਗਲੀ ਲਾਈਨ ਪੜ੍ਹੋ, ਸਭ ਮਧ ਨਿਰਾਰੇ। ਬਿਲਕੁਲ ਵਿਰੋਧੀ, ਸਾਰਿਆਂ ਦੇ ਵਿੱਚ ਰਹਿਣਾ ਹੈ ਤੇ ਵੱਖਰਾ ਹੈ। ਨਿਰਾਰੇ ਤੋਂ ਭਾਵ ਵੱਖਰਾ, ਸਭ ਹੂੰ ਮੱਧ ਸਾਰਿਆਂ ਦੇ ਵਿੱਚ ਵਿਰੋਧੀ ਸ਼ਬਦ ਹੋ ਗਿਆ। ਆਖਰ ਤਾਂ ਇਸ ਨੂੰ ਵਿਚਾਰਨਾ ਪਏਗਾ, ਇਸੇ ਲਈ ਗੁਰਬਾਣੀ ਵਿਚਾਰ ਮੰਗਦੀ ਹੈ। ਗੁਰੂ ਕਹਿ ਰਹੇ ਨੇ ਸਭ ਹੂੰ ਮੱਧ ਅਤ ਸੁੰਦਰ ਮਨ ਮੋਹਨ ਪਿਆਰੇ। ਤੂੰ ਬੜਾ ਖੂਬਸੂਰਤ ਹੈ, ਜਦੋਂ ਮੈਂ ਤੈਨੂੰ ਦੇਖਣਾ ਤੇ ਮੈਨੂੰ ਤੇਰੇ ਮੁਕਾਬਲਤਨ ਕੋਈ ਹੋਰ ਦਿਸਦਾ ਹੀ ਨਹੀਂ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ, ਇੱਕ ਲਫ਼ਜ਼ ਹੋਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਉਹ ਵੀ ਗੁਰਬਾਣੀ ਵਿੱਚ ਹੈ। ਕਹਿੰਦੇ ਨੇ ਹੇ ਪ੍ਰਭੂ ਤੂੰ ਬੜਾ ਖੂਬਸੂਰਤ ਹੈ, ਤੇਰੇ ਵਰਗਾ ਹੋਰ ਕੋਈ ਨਹੀਂ ਦਿਸਦਾ। ਤੇ ਦੂਜੇ ਪਾਸੇ ਇੱਕ ਲਫ਼ਜ਼ ਹੋਰ ਆਖ ਰਿਹਾ ਨੇ ਜਿਹੜੇ ਵਿਚਾਰ ਨੇ, ਗੁਰੂ ਕਹਿੰਦੇ ਨੇ ਵਰਨਾ ਚਿਹਨਾ ਬਹਰਾ। ਨਾ ਕੋਈ ਤੇਰਾ ਵਰਨ ਹੈ, ਰੰਗ ਹੀ ਤੇਰਾ ਕੋਈ ਨਹੀਂ। ਇੱਕ ਪਾਸੇ ਆਖਦੇ ਨੇ ਤੇਰਾ ਇੱਕ ਰੰਗ ਹੈ ਤੇ ਨਿਰਾ ਇੱਕ ਰੰਗ ਨਹੀਂ, ਤੂੰ ਬਹੁਤ ਰੰਗ ਵਿੱਚ ਵੀ ਰਹਿਣਾ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਗੁਰਬਾਣੀ ਵਿਚਾਰ ਮੈਨੂੰ ਬੜਾ ਸਵਾਲ ਆਉਂਦਾ ਜਦੋਂ ਗੁਰਬਾਣੀ ਦੀ ਵਿਚਾਰ ਵਿੱਚ ਜਾਣਾ। ਔਰ ਇੱਕ ਖਿਆਲ ਕਰਿਓ, ਵਿਚਾਰਨ ਲੱਗਿਆਂ ਸਾਨੂੰ ਬੜਾ ਵਿਸ਼ਾਲ ਹਿਰਦਾ ਅਤੇ ਵਿਸ਼ਾਲ ਖੇਤਰ ਚਾਹੀਦਾ ਹੈ। ਇਸ ਲਫ਼ਜ਼ ਨੂੰ ਦੁਹਰਾ ਦਿਆ, ਤੇਰਾ ਇੱਕ ਰੰਗ ਹੈ, ਤੇਰੇ ਬਹੁਤ ਰੰਗ ਨੇ। ਪਤਾ ਨਹੀਂ ਕਿਸ ਵੇਲੇ ਤੂੰ ਕਿਸ ਰੰਗ ਵਿੱਚ ਆ ਜਾਣਾ ਹੈ। ਮੈਨੂੰ ਤੇਰੀ ਪਛਾਣ ਵਿੱਚ, ਤੈਨੂੰ ਮਿਲਣ ਵਿੱਚ ਸਭ ਤੋਂ ਵੱਡੀ ਪਰੇਸ਼ਾਨੀ ਇਸੇ ਲਈ ਹੋ ਰਹੀ ਹੈ। ਅਰਜ਼ ਕੀਤੀ ਸੀ ਆ ਸੁਨਾਰ ਦੀ ਦੁਕਾਨ ਤੇ ਜਾਓ ਨਾ, ਐਗਜ਼ਾਮਪਲ ਸੁਨਾਰ ਦੀ ਦੁਕਾਨ ਤੇ ਜਾਓ, ਉਹ ਛੋਟੀ ਜਿਹੀ ਹਥੌੜੀ ਨਾਲ ਸੋਨੇ ਨੂੰ ਘੜ ਰਿਹਾ ਹੈ, ਗਹਿਣਾ ਬਣਾਉਣਾ। ਬਿਨਾਂ ਘੜੇ ਤਾਂ ਸੋਨੇ ਦੀ ਡਲੀ ਰਹਿ ਜਾਏ, ਅਤੇ ਡਲੀ ਕਿਸੇ ਨੇ ਖਾ ਗਲ ਵਿੱਚ ਵੀ ਨਹੀਂ ਪਾਉਣੀ, ਕੰਨਾਂ ਵਿੱਚ ਵੀ ਨਹੀਂ ਲਟਕਾਉਣੀ, ਉਹਦਾ ਗਹਿਣਾ ਬਣਾਉਣਾ ਪਏਗਾ। ਜਿਹੜਾ ਸੋਨੇ ਤੋਂ ਜ਼ਿਆਦਾ ਕੀਮਤੀ ਹੋ ਜਾਏਗਾ, ਸੋਨੇ ਦੀ ਆਪਣੀ ਕੀਮਤ ਹੈ, ਘੜਨ ਦੀ ਆਪਣੀ ਵੈਲਿਊ ਹੈ। ਹੁਣ ਸੁਨਾਰ ਨੇ ਘੜ ਦਿੱਤਾ,
उन्हें अपनी वैल्यू उस घटन हारे ने नाल ला ली। क्यों? क्योंकि उन्हें कड़िया है, छोटी जी हथौड़ी नाल सोने नू कड़ रहा है। पर एक ख्याल करो, मैं जो किसी भी विस्थार में जाना, मेरे दरवाजे खुल जाते हैं। जो कहाड़त होंगी है ना, उदो किनके टुटते हैं, बहुत किनके टुट। हर कोई कहाड़त नहीं सह सकता। जो मनुख की भी घटना शुरू हो ना, उदो मनुख भी टुट जाते। मनुख उस छोटी जी हथौड़ी की मार भी नहीं सहना चाहता, क्योंकि घटना है, घटने लिए हथौड़ी की लोड़ पैनी। सुनो, वो छोटी जी हथौड़ी की मार भी नहीं सहना चाहता, टुट जाता, टुटता है, किनके छोटे छोटे टुट जाते हैं। पर केड़ा सियाना है सुनार, उन्हें पता है भी सोना कीमती है, जे ये गुआच गया तो बड़ी वैल्यू मेरे हथों चली जाएगी, बड़ा नुकसान हो जाएगा। तुसी कभी सुनार की दुकान पर जाके देखो, वो जिथे कटदा ना, उत्थे उन्हें अपनी गोदी विच एक काला कपड़ा विछाया होंदा है। ते काला कपड़ा क्यों विछांदा है? उन्हें पता है सोने का एक रंग है, वो है सुनहरी। ते काले कपड़े ते उनका जर्रा भी डिगेगा, पता लग जाएगा, छेती दिस पाएगा, वो फिर कटदा है। ते जिन्ने किनके उस सोने नालों टुट के उनकी मार ना सहते, टुट के डिगदे ने, वो डिगदे ने उस काले कपड़े ते। ते काले कपड़े तो सोने का रंग पछाणिया जाता आसानी नाल, कड़ कड़न तो बाद किनकियां चुन के इकट्ठे कर लेंदा है। काला कपड़ा इसलिए पछाणदा है। पर एक ख्याल करियो, जे सोने का भला एक रंग ना हो, सुनहरी ना हो, सुनार पता ही ना हो सोने ने केड़ा केड़ा रंग परतना बदलना, तो फिर की करेगा? बड़ी मुश्किल फस जा। साड़ी हालत असी जिस रब न ढूंढना चाहते हैं, वह एक रंग विच नहीं छेती पछा। मनुखता अज कन्फ्यूज ही क्यों है? रब के नाम से कन्फ्यूज है। ये ख्याल करो, कभी किसी को रब दियां गल्लां सुनो, एक दियां होर ने, दूजे दियां होर ने, तीजे दियां होर, क्यों नहीं? रब की दुनिया अंदर, भगवान की दुनिया अंदर, धर्म के खेत्र विच विरोध क्यों है? हर क्यों कहता है सद्गुरु ने बाणी विच आख्या, काट ना कि नहीं कहाया, सब कहते हैं पाया, कोई भी कट नहीं खुआ। कहता मैं रब न पछाणना, वह कहता मैं रब न पछा, मैं रब न इस रूप में देखना, मैं जिन्हें भगौती के रूप में देखना, वह भी कहता मैं बड़ा सियाणा, जिन्हें महाकाल के रूप में देखना, वह भी कहता मैं बड़ा सियाणा, जिहड़ा एक ओंकार के रूप में जुड़िया होया, वह भी कहता मैं बड़ा सियाणा। क्यों? मुश्किल कन्फ्यूज की है, क्योंकि सद्गुरु ने बाणी विच कह दिता, कहन लगे आपे हर एक रंग है, आपे बहुरंगी, सोना घटने वाले सुनार फिर सुखी है, उनके को सोना इको ही रंग है, उन्हें रंग नहीं बदलना। धर्म के खेत्र में बड़ी चेतनता की लोड़ है, इत्थे पता नहीं रब ने किस रूप में होना है, किस रंग में होना है। चलो रंग विच भी होंदा, अज दे शब्द ने सानू होर विचारन लई कुछ दरवाजा खोलिया, वो विचारना है। अत सुंदर अत सुंदर मनमोहन प्यारे, जब देखा तब गावा अत सुंदर,
पर केड़ी अजीब गल है, एक आवाज होर करनी पै गई। मैं ते अत सुंदर नूं देखना चाहुंदा सां, ते एक गुरबाणी ने आवाज होर भी दे दित्ती। ओ सी वरना चेहना बहरा कीमत कह ना सका, उंदा रंग ही कोई नहीं, उंदी शक्ल ही कोई नहीं, चेन कोई नहीं, उंदा नक मूंह अखां कुछ भी नहीं दिसदा। मैं हैरान हूं, गुरबाणी अंदर सब कुछ है। गुरु कहते ने सहस तव नैन, नाल ही कहते ने नन नैन है तोहे को, तेरे हजारियां अखां ने, तेरा कोई तेरी कोई भी अख नहीं। ओ आओ बैठी आप गुरबाणी की गोदी, बहुत कुछ मिलता है। सहस तव नैन, नन नैन है तो एक, सहस मूरत नना एक तो ही, सहस पद बिमल नन एक पद गंध बिमल, सहस तब गंध इव चलत मोही। मैं तो तेरे इस चरित्र तो, इस करतब तो ही मोया गया कि तेरा एक रूप नहीं, तू सुंदर भी है ते वरना चेहरा चेना बारा भी है, ना तेरा कोई वरण है रंग है, ना कोई चेन है, तेरा कोई नक्श है। चेन कहते नक्श नु, निशानी नु, जिंदे तो पछाणिया जाए। कहन लगे वरना चेना बाहरा कीमत कह ना सका, इसलिए मैं तेरी कीमत नहीं पा सकता, तेरा फैसला ही नहीं कर सकता, तेनू पछाण ही नहीं सकता। एक होर थां ते दो गल्लां इकट्ठियां कर दित्तियां ने, तू वरना चेहना बाहरा, इत्थे तू नाल है, तू वरना चेहना बाहरा हर दिशे, हर दिशे हर एक जाहरा, तू दिसदा भी है, जार दिसना है, सामने दिसना है। ते पहला सोचियो किन्नी बरीक बुद्धि की लोड़ है अपन इस गल्लां च विचारन दी। तू दिसना है जद वरन चेन तो ही बाहर है, दिसदा की है। क्योंकि सानू तो बाणी विचारन का बड़ा सवाल है, तू वरना चेहरा बाहरा हर दिसे जाहिर जाहिरा, तू दिसदा भी है, तू वरन चेन तो बाहर है, ना तेरा कोई रंग है, ना कोई चेन है, ना कोई नसल है, ना कोई शकल है, तू दिसदा भी है, जार दिसदा है। दो गल्लां इकट्ठियां हो गई ना, तू वरना चेहना बाहरा हर दिसे जाहिर जाहिरा। इंदा मतलब एक लाइन विच आ जाता है, एक लाइन विच, जिन्हों आप आखने निर्गुण ते सरगुण। निर्गुण आप निर्गुण आप सरगुण भी ओही, जदों निर्गुण है
ਉਦੋਂ ਵਰਨ ਚਿਹਨਾ ਬਾਹਰ ਆਇਆ। ਜਦੋਂ ਉਹ ਸਰਗਣ ਹੈ ਉਦੋਂ ਹਰ ਦਿੱਸੇ ਹਾਜ਼ਰ ਜ਼ਾਹਿਰ ਹੈ। ਇੱਕ ਇੱਕ ਲਾਈਨ ਅੰਦਰ ਗੁਰੂ ਨੇ ਫੈਸਲੇ ਕਿਹੜੇ ਅਜੀਬ ਸੁਣਾਏ ਨੇ। ਕਹਿੰਦੇ ਨੇ ਨਿਰਗੁਣ ਆਪ ਸਰਗੁਣ ਵੀ ਉਹੀ ਕਲਾਂ ਧਾਰ ਜਿਨ ਸਗਲੀ ਮੋਹੀ ਆਪਣੇ ਚਰਿਤ ਪ੍ਰਭ ਆਪ ਬਣਾਏ ਆਪਣੀ ਕੀਮਤ ਆਪੇ ਪਾਏ ਹਰ ਬਿਨ ਦੂਜਾ ਨਹੀਂ ਕੋਈ ਤੂੰ ਦਿਸੈ ਹਰ ਦਿਸੈ ਹਾਜ਼ਰ ਜ਼ਾਹਰਾ ਤੂੰ ਵਰਨਾ ਚਿਹਨਾ ਬਾਹਰਾ। ਤ੍ਰਿਗੁਣ ਵੀ ਹੈ ਸਰਗੁਣ ਵੀ ਹੈ। ਹੁਣ ਦੇਖਣਾ ਇਹ ਹੈ ਕਿ ਜਿਹੜਾ ਅਤ ਸੁੰਦਰ ਲਫਜ਼ ਹੈ ਉਹ ਕਿਸ ਚੀਜ਼ ਦਾ ਚਿੱਤਰ ਹੈ, ਕਿਉਂਕਿ ਮਨੁੱਖ ਅਤ ਸੁੰਦਰ ਸਿਰਫ ਦਿਸਣ ਵਾਲੀ ਚੀਜ਼ ਨੂੰ ਹੀ ਦੇਖ ਸਕਦਾ ਹੈ, ਸਿਰਫ ਦਿਸਣ ਵਾਲੀ ਚੀਜ਼ ਨੂੰ। ਅਤੇ ਜਿਸ ਦਿਸਣ ਵਾਲੀ ਚੀਜ਼ ਨੂੰ ਅਸੀਂ ਸੁੰਦਰ ਆਖਦੇ ਹਾਂ ਮੰਨਦੇ ਹਾਂ ਅਤੇ ਫਿਰ ਉਹ ਸੁੰਦਰਤਾ ਇੱਕ ਨਹੀਂ ਹੁੰਦੀ, ਹਰ ਕਿਸੇ ਦੀ ਆਪਣੀ ਪਸੰਦ ਹੈ। ਸੁੰਦਰਤਾ ਕਿਸੇ ਵਸਤੂ ਵਿੱਚ ਨਹੀਂ, ਦਿਸਣ ਵਾਲੀ ਚੀਜ਼ ਵਿੱਚ, ਦੇਖਣ ਵਾਲੇ ਦੀ ਪਸੰਦ ਦਾ ਮਸਲਾ ਹੈ। ਮੈਂ ਅਕਸਰ ਦੇਖਣਾ ਕੱਪੜੇ ਦੀ ਦੁਕਾਨ 'ਤੇ ਜਾਓ ਨਾ, ਦੁਕਾਨਦਾਰ ਜਿਹੜਾ ਹੈ ਆਪ ਵੱਲੋਂ ਤਾਂ ਚੰਗਾ ਤੋਂ ਚੰਗਾ ਕੀਮਤੀ ਸੁੰਦਰ ਕੱਪੜਾ ਹੀ ਲਿਆ ਕੇ ਦੁਕਾਨ 'ਤੇ ਰੱਖਦਾ, ਉਹਨੂੰ ਪਤਾ ਹੋਵੇ ਵੀ ਗਾਹਕ ਨੇ ਤਾਂ ਹੀ ਖਰੀਦਣਾ। ਪਹਿਲਾਂ ਤੋਂ ਉਹ ਆਪਣੀ ਸਿਆਣਪ ਆਪਣੀ ਸੂਝ ਅਤੇ ਆਪਣੇ ਫੈਸਲੇ ਨਾਲ ਸੁੰਦਰਤਾ ਦਾ ਕੱਪੜਾ ਚੁਣਦਾ ਹੈ ਵੀ ਆਹ ਥਾਨ ਮੇਰੀ ਦੁਕਾਨ 'ਤੇ ਹੋਣੇ ਚਾਹੀਦੇ ਨੇ, ਅਤੇ ਫਿਰ ਉਹ ਬਹੁਤੇ ਕਿਉਂ ਲਿਆਉਂਦਾ ਹੈ, ਬਹੁਤੀ ਵਰਾਇਟੀ ਹਰ ਉੱਥੇ ਕਿਉਂ ਹੈ। ਉਹਨੂੰ ਇਹ ਵੀ ਪਤਾ ਹੈ ਵੀ ਮੇਰੀ ਪਛਾਣ ਹੀ ਪਛਾਣ ਨਹੀਂ, ਮੇਰਾ ਫੈਸਲਾ ਹੀ ਫੈਸਲਾ ਨਹੀਂ, ਗਾਹਕ ਦਾ ਫੈਸਲਾ ਫੈਸਲਾ ਹੈ। ਅਤੇ ਗਾਹਕ ਕਈ ਤਰ੍ਹਾਂ ਦੇ ਆਉਣੇ ਨੇ, ਹਰ ਗਾਹਕ ਦੀ ਪਸੰਦ ਇੱਕੋ ਜਿਹੀ ਨਹੀਂ। ਜੇ ਇੱਕੋ ਹੋਵੇ ਤਾਂ ਫਿਰ ਇੱਕੋ ਹੀ ਥਾਨ ਹੁੰਦਾ, ਸਾਰਾ ਦਿਨ ਵਿਕਦਾ ਰਹੇ ਨਹੀਂ। ਉਹ ਜਦੋਂ ਕੋਈ ਗਾਹਕ ਆਉਂਦਾ ਨਾ, ਤੁਸੀਂ ਰੋਜ਼ਾਨਾ ਜੀਵਨ ਵਿੱਚੋਂ ਕਈ ਗੱਲਾਂ ਸਾਨੂੰ ਲੱਭਦੀਆਂ ਨੇ ਪਛਾਣਨ ਲਈ, ਬਾਣੀ ਸਮਝਣ ਲਈ। ਜਦੋਂ ਕੋਈ ਗਾਹਕ ਆਉਂਦਾ ਫਿਰ ਉਹ 10-20 ਥਾਨ ਉਹਦੇ ਅੱਗੇ ਖਿਲਾਰ ਕੇ ਸੁੱਟਦਾ, ਕਿਉਂ ਸੁੱਟਦਾ, ਵਰਾਇਟੀ ਕਿਉਂ ਰੱਖੀ ਹੈ। ਉਹਨੂੰ ਪਤਾ ਹੈ ਕਿ ਗਾਹਕ ਨੇ ਦੇਖ ਉਹਦੀ ਪਸੰਦ ਉਹਦੀ ਨਿਗਾਹ ਕਿਸ ਕੱਪੜੇ 'ਤੇ ਟਿਕ ਗਈ ਹੈ ਉਹ ਵੀ ਪਛਾਣਦਾ ਹੈ, ਕਿਹੜਾ ਇਹਨੂੰ ਪਸੰਦ ਆਇਆ ਹੈ। ਉਹ ਚਲਾ ਜਾਏ ਦੂਜਾ ਗਾਹਕ ਆਵੇ, ਉਹਨੇ ਕੋਈ ਜ਼ਰੂਰੀ ਨਹੀਂ ਵੀ ਉਹ ਹੀ ਪਸੰਦ ਦਾ ਕੱਪੜਾ ਲੈਣਾ, ਉਹਨੇ ਦੂਜੇ ਥਾਨ ਨੂੰ ਪਸੰਦ ਕਰਨਾ, ਹਰ ਕਿਸੇ ਦੀ ਆਪਣੀ ਪਸੰਦ। ਇਹਦਾ ਮਤਲਬ ਸੁੰਦਰਤਾ ਕੱਪੜੇ ਵਿੱਚ ਹੋਵੇ ਜੇ ਕਿਸੇ ਵਿੱਚ, ਤਾਂ ਹਰ ਇੱਕ ਨੂੰ ਉਹੀ ਪਸੰਦ ਹੋਵੇ, ਹਰ ਆਦਮੀ ਸੁੰਦਰ ਕੱਪੜਾ ਚਾਹੁੰਦਾ। ਇਹਦਾ ਮਤਲਬ ਕੱਪੜੇ ਦੇ ਵਿੱਚ ਸੁੰਦਰਤਾ ਨਹੀਂ, ਉਹਦੀ ਪਸੰਦ ਦਾ ਫੈਸਲਾ ਹੈ। ਤਾਂ ਬਹੁਤੇ ਦੀ ਲੋੜ ਹੈ, ਵਰਾਇਟੀ ਚਾਹੀਦੀ। ਹੈਰਾਨ, ਰੱਬ ਦੀ ਕੋਈ ਵਰਾਇਟੀ ਨਹੀਂ, ਬੜੀ ਮੁਸ਼ਕਿਲ ਬਣ ਗਈ। ਅੱਜ ਇਹਨਾਂ ਨੇ ਵਰਾਇਟੀ ਬਣਾ ਦਿੱਤੀ ਨਾ 33 ਕਰੋੜ ਦੇਵਤੇ ਦੀ, ਉਹਨਾਂ ਨੇ ਰੱਬ ਨੂੰ ਦਿਸਣ ਵਾਲਾ ਬਣਾਇਆ, ਕਿਉਂਕਿ ਦਿਸਣ ਵਾਲੀ ਚੀਜ਼ ਦੀ ਵਰਾਇਟੀ ਚਾਹੀਦੀ ਹੈ, ਅਣਦਿਸੀ ਦੀ ਨਹੀਂ। ਮੈਂ ਤਾਂ ਕਈ ਵਾਰ ਐਗਜ਼ਾਮਪਲ ਨੂੰ ਭਲਿਓ, ਬੜਾ ਕੁਝ ਬਾਣੀ ਨੂੰ ਸਮਝਣ ਵਾਸਤੇ ਮੈਨੂੰ ਲਿਖਣਾ ਪੈਂਦਾ। ਆ ਤੁਸੀਂ ਦੇਖਦੇ ਹੋ ਫੁੱਲਾਂ ਦੀ ਦੁਨੀਆ ਵਿੱਚ ਇੱਕ ਗੁਲਾਬ ਦਾ ਫੁੱਲ ਹੈ, ਇੰਨਾ ਪ੍ਰਚਲਿਤ ਹੋਇਆ,
ਇੰਨਾ ਪ੍ਰਵਾਨ ਦੁਨੀਆ ਅੰਦਰ ਹੋਇਆ ਕਿ ਉਹਦੇ ਨਾਂ ਦੇ ਉਹਦੇ ਆਪਣੇ ਨਾਂ ਤੋਂ ਰੰਗ ਦਾ ਨਾਂ ਪੈ ਗਿਆ ਗੁਲਾਬੀ। ਗੁਲਾਬ ਦੇ ਰੰਗ ਤੋਂ ਰੰਗ ਦਾ ਨਾਂ ਪੈ ਗਿਆ, ਇਹ ਗੁਲਾਬੀ ਰੰਗ ਹੈ ਜੀ, ਗੁਲਾਬੀ ਰੰਗ ਹੈ। ਪਰ ਇੱਕ ਖਿਆਲ ਕਰਿਓ, ਮਨੁੱਖ ਦੀ ਆਪਣੀ ਪਸੰਦ ਹੈ। ਜਦੋਂ ਇਹਦੀ ਪਸੰਦ ਦਾ ਮਸਲਾ ਆਇਆ, ਇਹਨੇ ਆਖਿਆ ਨਹੀਂ, ਇੱਕ ਕਾਲਾ ਗੁਲਾਬ ਪੈਦਾ ਕਰ ਦਿਓ, ਇੱਕ ਪੀਲਾ ਗੁਲਾਬ ਪੈਦਾ ਕਰ ਦਿਓ, ਇੱਕ ਚਿੱਟਾ ਗੁਲਾਬ ਪੈਦਾ ਕਰ। ਅੱਜ ਕਿੰਨੇ ਗੁਲਾਬ ਨੇ? ਅੱਜ ਕਿਸੇ ਫੁਲਵਾੜੀ ਵਿੱਚ ਜਾਓ ਜਾਂ ਕਿਸੇ ਫੁੱਲਾਂ ਵਾਲੀ ਦੁਕਾਨ 'ਤੇ ਜਾਓ, ਇੱਕ ਰੰਗ ਦਾ ਗੁਲਾਬ ਨਹੀਂ, ਬੜੇ ਰੰਗਾਂ ਦੇ ਗੁਲਾਬ ਨੇ। ਕਾਲਾ ਗੁਲਾਬ ਵੀ ਮਿਲ ਜਾਂਦਾ, ਚਿੱਟਾ ਗੁਲਾਬ ਵੀ ਮਿਲ ਜਾਂਦਾ, ਪੀਲਾ ਗੁਲਾਬ ਵੀ ਮਿਲ ਜਾਂਦਾ। ਬਲਕਿ ਕਦੀ ਤੁਸੀਂ ਧਿਆਨ ਨਾਲ ਦੇਖਿਓਗੇ, ਜਿਹੜਾ ਅਸਲ ਗੁਲਾਬ ਗੁਲਾਬੀ ਸੀ ਨਾ, ਉਹਦੀ ਵੈਲਿਊ ਘੱਟ ਗਈ, ਉਹ ਸਸਤਾ ਮਿਲ ਜਾਂਦਾ। ਕਾਲਾ ਗੁਲਾਬ, ਪੀਲਾ ਗੁਲਾਬ ਇਹ ਮਹਿੰਗਾ ਮਿਲਦਾ ਹੈ। ਕਿਉਂ? ਕਿਉਂਕਿ ਮਨੁੱਖ ਨੇ ਆਪਣੀ ਪਸੰਦ ਦਾ ਬਣਾਇਆ ਨੇ। ਉਹ ਜਿਹੜਾ ਪਹਿਲਾ ਗੁਲਾਬ ਸੀ, ਉਹਦੀ ਆਪਣੀ ਪਸੰਦ ਦਾ ਨਹੀਂ ਸੀ, ਉਹ ਰੱਬ ਨੇ ਬਣਾਇਆ ਸੀ। ਇਹ ਪਿਉਂਦ ਕਰਕੇ ਕਿਸੇ ਫੁੱਲਵਾੜੀ ਦੇ ਬਾਗਬਾਨ ਨੇ ਰੰਗ ਬਦਲਿਆ, ਉਹ ਉਹਦਾ ਬਣਾਇਆ ਹੋਇਆ, ਇਸ ਲਈ ਉਹ ਮਹਿੰਗਾ ਹੋ ਗਿਆ। ਹਰ ਕਿਸੇ ਦੀ ਚਾਹਤ ਹੋ ਗਈ, ਜਿਹਨੇ ਮਹਿੰਗਾ ਗੁਲਾਬ ਖਰੀਦਣਾ ਉਹਨੇ ਕਾਲਾ ਪੀਲਾ ਖਰੀਦਣਾ। ਹਾਲਾਂਕਿ ਗੁਲਾਬ ਦਾ ਅਸਲ ਰੂਪ ਜਿਹੜਾ ਉਹ ਗੁਲਾਬੀ ਹੈ, ਉਹਨਾਂ ਬਾਕੀ ਗੁਲਾਬਾਂ ਵਿੱਚ ਉਹ ਸ਼ਕਤੀ ਵੀ ਨਹੀਂ ਜੀ, ਤਸੀਰ ਵੀ ਨਹੀਂ। ਉਹ ਬਾਕੀ ਗੁਲਾਬ ਜਿਹੜੇ ਨੇ ਉਹਨਾਂ 'ਚ ਖੁਸ਼ਬੂਆਂ ਨਹੀਂ, ਤੁਸੀਂ ਦੇਖ ਲਿਓ, ਇਹ ਰੋਜ਼ਾਨਾ ਜੀਵਨ 'ਚ ਤੁਸੀਂ ਦੇਖ ਸਕਦੇ ਹੋ ਇਸ ਐਗਜ਼ਾਮਪਲ ਨੂੰ। ਕਾਲੇ ਪੀਲੇ ਗੁਲਾਬ ਵਿੱਚ ਖੁਸ਼ਬੂ ਕੋਈ ਨਹੀਂ, ਉਹ ਸਿਰਫ ਦੇਸੀ ਗੁਲਾਬ ਵਿੱਚ, ਪੁਰਾਣੇ ਵਿੱਚ ਹੀ। ਉਹ ਕਾਲੇ ਪੀਲੇ ਗੁਲਾਬ ਦਾ ਗੁਲਕੰਦ ਵੀ ਇਸੇ ਲਈ ਨਹੀਂ ਬਣਦਾ, ਉਹ ਗੁਲਕੰਦ ਵੀ ਉਸੇ ਪੁਰਾਣੇ ਦੇਸੀ ਗੁਲਾਬ ਦਾ ਹੀ ਬਣਦਾ। ਪਰ ਕੀ ਕਾਰਨ ਹੈ? ਸਾਰੀ ਸ਼ਕਤੀ ਤਾਂ ਦੇਸੀ ਗੁਲਾਬ ਵਿੱਚ ਹੈ, ਅਸਲ ਗੁਲਾਬ ਵਿੱਚ ਹੈ, ਪਰ ਵੈਲਿਊ ਦੂਜੇ ਗੁਲਾਬਾਂ ਦੀ ਜ਼ਿਆਦਾ ਹੈ। ਸੋਚੋ, ਇਹਦਾ ਕੁਝ ਸੋਚਣਾ ਹੈ। ਉਹਦਾ ਕਾਰਨ ਕੀ ਹੈ ਕਿ ਦੇਸੀ ਗੁਲਾਬ ਵਿੱਚ ਖੁਸ਼ਬੂ ਹੈ ਗੁਲਾਬ ਦੀ, ਜਿਹੜੀ ਦਿਸਦੀ ਨਹੀਂ। ਲਓ, ਗੱਲ ਚੱਲੀ ਸੀ ਦਿਸਣ ਅਤੇ ਅਣਦਿਸਣ ਤੋਂ। ਤੂੰ ਵਰਨਣ 'ਚ ਇਹਨਾਂ ਬਾਹਰ ਆ, ਖੁਸ਼ਬੂ ਜਿਹੜੀ ਉਹ ਵਰਨ ਚੇਨ ਤੋਂ ਬਾਹਰ ਹੈ। ਖੁਸ਼ਬੂ ਦੀ ਸ਼ਕਲ ਨਹੀਂ ਹੁੰਦੀ, ਉਹਦਾ ਰੰਗ ਵੀ ਕੋਈ ਨਹੀਂ ਹੁੰਦਾ। ਖੁਸ਼ਬੂ ਦਾ ਵੀ ਕਦੇ ਰੰਗ ਵੇਖਿਆ ਜੀ? ਫੁੱਲ ਦਾ ਰੰਗ ਵੇਖ ਸਕਦੇ ਹੋ। ਜਿਹੜੀ ਖੁਸ਼ਬੂ, ਉਹ ਤਾਂ ਇੱਕ ਅਹਿਸਾਸ ਹੈ। ਜਦੋਂ ਤੁਹਾਡੇ ਅੰਦਰ ਜਾਣੀ ਹੈ, ਤੁਹਾਡੀ ਸੁੰਘਣ ਵਿੱਚ, ਤੁਹਾਡੀ ਸੁਗੰਧੀ ਵਿੱਚ ਜਾਣੀ, ਤੁਹਾਡਾ ਅਹਿਸਾਸ ਜਾਗੇਗਾ ਕਿ ਕੋਈ ਖੁਸ਼ਬੂ ਆ ਰਹੀ ਹੈ। ਕਿਸੇ ਨੇ ਪਰਫਿਊਮ ਲਗਾਇਆ ਹੋਵੇ, ਤੁਸੀਂ ਦੱਸ ਦਿੰਦੇ ਹੋ ਕਿਤੋਂ ਖੁਸ਼ਬੂ ਆ ਰਹੀ ਹੈ, ਆ ਰਹੀ ਕਿਤੋਂ, ਦਿਸਦੀ ਨਹੀਂ। ਅਹਿਸਾਸ ਹੈ, ਅਤੇ ਜਿਹੜੀ ਦੀ ਚੀਜ਼ ਦਿਸੇ ਨਾ, ਉਹ ਖੁਸ਼ਬੂ। ਅਤੇ ਗੁਰੂ ਨੇ ਬਾਣੀ ਵਿੱਚ ਕਹਿ ਦਿੱਤਾ, ਕਹਿਣ ਲੱਗੇ, ਪੋਪ ਮੱਧ ਜਿਉ ਬਸ ਬਸਤ ਹੈ। ਇਹ ਰੱਬ ਤੂੰ ਅਹਿਸਾਸ ਹੈ, ਮਨੁੱਖ ਤੈਨੂੰ ਦੇਖਣਾ ਚਾਹੁੰਦਾ, ਇਸ ਲਈ ਉਹਨੇ ਦੇਖਣ ਵਾਲੇ ਰੱਬ ਬਣਾ ਲੈਣੇ। ਅਤੇ ਦੇਖਣ ਵਾਲੇ ਰੱਬ ਜਿਹੜੇ ਨੇ, ਉਹਨਾਂ ਦੀਆਂ ਕਈ ਸ਼ਕਲਾਂ ਬਣਾ ਲਈਆਂ ਨੇ, ਕੋਈ ਚਤੁਰ ਪੂਜਾ, ਕੋਈ ਅਸ਼ਟ ਪੂਜਾ, ਕੋਈ ਸਹਿਸ ਪੂਜਾ, ਉਹਨਾਂ ਵਿੱਚ ਖੁਸ਼ਬੂ ਕੋਈ ਨਹੀਂ, ਪਰ ਰੱਬ ਬਣਾ ਲੈਣੇ। ਅਤੇ ਤੂੰ ਹੈ ਖੁਸ਼ਬੂ
ਜਿਵੇਂ ਫੁੱਲ ਵਿੱਚ ਰਹਿੰਦੀ ਦਿਸਦੀ ਨਹੀਂ ਵਰਨਾ ਚਿਹਨਾ ਬਾਹਰ ਹੈ ਪਪ ਮੱਜ ਜਿਉਂ ਬਾਸ ਬਸਤ ਹੈ ਮੁਕਰ ਮਾਹੇ ਜੈਸੇ ਛਾਈ ਤੈਸੇ ਹੀ ਹਰ ਬਸੇ ਨਿਰੰਤਰ ਇਉਂ ਰਹਿੰਦਾ ਜਿਵੇਂ ਫੁੱਲ ਵਿੱਚ ਖੁਸ਼ਬੂ ਰਹਿੰਦੀ ਹੈ ਹੁਣ ਸੋਚਿਓ ਜਿਸ ਫੁੱਲ ਵਿੱਚ ਖੁਸ਼ਬੂ ਨਹੀਂ ਅਤੇ ਜਿਹੜਾ ਗਾਹਕ ਖੁਸ਼ਬੂ ਦਾ ਨਹੀਂ ਉਹ ਤਾਂ ਦਿਸਣ ਦੇਖਣ ਵਾਲੇ ਫੁੱਲ ਨੂੰ ਖਰੀਦੇਗਾ ਇਸੇ ਲਈ ਕਾਲੇ ਫੁੱਲ ਦੀ ਵੈਲਿਊ ਜ਼ਿਆਦਾ ਹੈ ਪੀਲੇ ਫੁੱਲ ਦੀ ਵੈਲਿਊ ਜ਼ਿਆਦਾ ਹੈ ਕਿਉਂਕਿ ਉਹ ਦਿਸਣ ਵਾਲਾ ਖਰੀਦ ਰਿਹਾ ਉਹਨੂੰ ਖੁਸ਼ਬੂ ਦੀ ਲੋੜ ਹੀ ਨਹੀਂ ਖੁਸ਼ਬੂ ਦਾ ਅਹਿਸਾਸ ਹੀ ਨਹੀਂ ਖੁਸ਼ਬੂ ਜਿਹੜੀ ਉਹ ਦਿਸਦੀ ਨਹੀਂ ਕਹਿੰਦੇ ਨੇ ਮੇਰੇ ਮਾਲਕ ਤੂੰ ਖੁਸ਼ਬੂ ਹੈ ਖੁਸ਼ਬੂ ਦੁਨੀਆਂ ਅੰਦਰ ਕਦੇ ਵੀ ਗੁਣ ਨਹੀਂ ਦਿਸਦੇ ਗੁਣਵਾਨ ਦਿਸਦਾ ਹੈ ਗੁਣ ਨਹੀਂ ਦਿਸਦੇ ਅਤੇ ਰੱਬ ਨੇ ਇਸੇ ਲਈ ਆਪਣੇ ਦੋਨੋਂ ਰੂਪ ਬਣਾਏ ਨੇ ਨਿਰਗੁਣ ਆਪ ਸਰਗੁਣ ਵੀ ਉਹੀ ਤੂੰ ਦਿਸਣ ਵਾਲਾ ਵੀ ਹੈ ਤੂੰ ਅਣਦਿਸ ਵੀ ਹੈ ਪਰ ਅਣਦਿਸ ਦੀ ਵੈਲਿਊ ਹੈ ਕਿਉਂਕਿ ਖੁਸ਼ਬੂ ਹੈ ਫੁੱਲ ਕਿਸੇ ਦੂਜੇ ਨੂੰ ਫੁੱਲ ਨਹੀਂ ਬਣਾ ਸਕਦੀ ਪਰ ਜਦੋਂ ਪਰਫਿਊਮ ਖੁਸ਼ਬੂ ਕਿਸੇ ਦੂਜੇ ਦੇ ਕੱਪੜੇ ਨੂੰ ਲੱਗ ਜਾਏਗੀ ਉਹਦੇ ਵਿੱਚੋਂ ਵੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ ਹੇ ਮੇਰੇ ਸੁੰਦਰ ਪ੍ਰਭੂ ਖੁਸ਼ਬੂ ਰੂਪ ਜੇ ਤੂੰ ਕਿਸੇ ਦੇ ਹਿਰਦੇ 'ਚ ਲੱਗ ਜਾਏ ਉਹ ਵੀ ਸੁੰਦਰ ਹੋ ਜਾਂਦਾ ਜੈ ਪ੍ਰਸਾਦ ਤੇਰਾ ਸੁੰਦਰ ਰੂਪ ਖੁਸ਼ਬੂ ਹੈ ਖੁਸ਼ਬੂ ਕਿਸੇ ਦੂਜੇ ਨੂੰ ਮਹਿਕਾ ਸਕਦੇ ਹੈ ਫੁੱਲ ਨਹੀਂ ਫੁੱਲ ਜਿੰਨੇ ਮਰਜ਼ੀ ਹੁਣ ਜਿੰਨਾਂ ਵਿੱਚ ਖੁਸ਼ਬੂ ਨਾ ਹੋਵੇ ਉਹਦੇ ਨਾਲ ਕੋਈ ਨਹੀਂ ਮਹਿਕਦਾ ਅਤੇ ਖੁਸ਼ਬੂ ਨਾਲ ਮਹਿਕ ਜਾਂਦਾ ਇਹਦਾ ਮਤਲਬ ਅਸਲ ਸੁੰਦਰਤਾ ਜਿਹੜੀ ਉਹ ਖੁਸ਼ਬੂ ਹੈ ਲਓ ਗੁਰੂ ਕਿਰਪਾ ਕਰੇ ਸਮਾਂ ਹੋ ਗਿਆ ਮੈਂ ਕਹਾਂ ਚਾਹਾਂਗਾ ਇਸੇ ਟੋਪਿਕ ਨੂੰ ਇਸੇ ਸਬਜੈਕਟ ਨੂੰ ਆਪਾਂ ਅਗਲੇ ਹਫ਼ਤੇ ਫਿਰ ਵਿਚਾਰੀਏ ਬੜਾ ਸਵਾਦ ਮੈਨੂੰ ਗੁਰਬਾਣੀ ਵਿਚਾਰਨ ਦਾ ਬੜਾ ਸਵਾਦ ਆਉਂਦਾ ਉਹਦੇ ਵਿੱਚੋਂ ਕੁਝ ਮਿਲਦਾ ਹੈ ਅਗਲੇ ਹਫ਼ਤੇ ਆਪਾਂ ਫਿਰ ਇਸੇ ਸਬਜੈਕਟ ਨੂੰ ਲੈ ਕੇ ਅੱਗੇ ਤੁਰਨਾ ਅਤੇ ਸਤਿਗੁਰੂ ਕਹਿੰਦੇ ਨੇ ਤੇਰੇ ਸੁੰਦਰ ਰੂਪ ਵਿੱਚੋਂ ਸ੍ਰੇਸ਼ਟ ਰੂਪ ਜਿਹੜਾ ਉਹ ਹੈ ਖੁਸ਼ਬੂ ਜਿਹੜਾ ਵਰਨਾ ਚੇਨਾ ਬਾਹਰ ਹੈ ਜਿਹੜਾ ਹਾਜ਼ਰ ਜ਼ਾਹਿਰ ਹੈ ਜੇ ਹੋਵੇ ਨਾ ਤਾਂ ਤੂੰ ਕਿਸੇ ਦੀ ਖੁਸ਼ਬੂ ਸੁੰਘ ਕੇ ਸੁਗੰਧੀ ਆਉਣ 'ਤੇ ਕਿਉਂ ਕਹਿੰਦਾ ਇੱਥੇ ਕਿਸੇ ਨੇ ਪਰਫਿਊਮ ਲਗਾਇਆ ਹੋਇਆ ਤੈਨੂੰ ਦੱਸਿਆ ਨਹੀਂ ਪਰ ਤੇਰਾ ਅਹਿਸਾਸ ਜਾਗ ਪਿਆ ਤੈਨੂੰ ਪਤਾ ਲੱਗ ਗਿਆ ਮੇਰੇ ਤੱਕ ਫੁੱਲ ਉਹਦੇ ਕੋਲ ਹੈ ਖੁਸ਼ਬੂ ਉਹਦੇ ਕੋਲ ਹੈ ਮੇਰੇ ਤੱਕ ਪਹੁੰਚ ਗਈ ਹੈ ਪਰ ਉਹ ਇਹਨਾਂ ਅੱਖਾਂ ਨਾਲ ਨਹੀਂ ਦਿਸੀ ਲਓ ਹੁਣ ਆਪਾਂ ਅਗਲੇ ਹਫ਼ਤੇ ਇਹ ਵਿਚਾਰਨਾ ਸਤਿਗੁਰੂ ਨੇ ਆਪਣੀ ਰਸਨਾ ਤੋਂ ਆਖਿਆ ਤੂੰ ਸੁੰਦਰ ਹੈ ਪਰ ਮੈਂ ਤੇਰਾ ਸੁੰਦਰ ਰੂਪ ਵਿਚਾਰਨਾ ਚਾਹੁੰਦਾ ਕਹਿੰਦੇ ਨੇ ਅਤ ਸੁੰਦਰ ਅਤ ਸੁੰਦਰ ਮਨ ਮੋਹਨ ਪਿਆਰ ਅਤ ਸੁੰਦਰ ਮਨ ਮੋਹਨ ਪਿਆਰ ਅਮਰਤਾ ਪਿਆ ਬਚਨ ਤੁਹਾਰ ਅਮ੍ਰਿਤਾ ਪ੍ਰਿਆ ਬਚਨ ਤੁਹਾਰ ਬਚਨ ਤੁਹਾਰ ਅਤ ਸੁੰਦਰ ਅਤ ਸੁੰਦਰ ਮਨ ਮੋਹਨ ਪਿਆਰ ਅਤ ਸੁੰਦਰ ਮਨ ਮੋਹਨ ਪਿਆਰ ਅਤ ਸੁੰਦਰ ਮਨ ਮੋਹਨ
करे गुरबाणी दी सानू सूझ ते स्वाद आउण लग पवे रस आउण लग पवे। असी हुण ये विचारना है कि वह सुंदरता की है जड़ी दूजे नूं भी सुंदर बना देंदी है। आने वाले समय विच विचारांगे इन्हां शब्दां नाल खिमांदा जाचिका। फतेह बुलाओ वाहिगुरु जी का खालसा वाहिगुरु जी की फतेह।